स्कूलों नू सिर्फ और सिर्फ जिहड़ा ट्यूशन फीस लेनी चाहिए है। कोरोना का बड़ा काल चल रहा है, जिहड़ा कि हरियाणा सीएम ने निर्देश दिए है कि हुण जिहड़े स्कूल हैगे है वह सिर्फ ट्यूशन फीस लै सकते हैं, वह भी सिर्फ मंथली दे मंथली। चीफ मिनिस्टर ने आर्डर कढ़ता कोई 158 धारा लगेगी 2003 रूल, जिहड़ा बंदा भी ट्यूशन फीस तो वध लऊगा उहदे विरुद्ध परचा दर्ज किया जाऊगा। मिनिस्टर नूं इहदी मेल कर चुके हैं, एजुकेशन मिनिस्टर दफ्तर मैनूं फोन भी आ गया, उन्होंने वो कहते चिट्ठी डीसी नूं कढ रहे, तुसीं डीसी नूं मिलो। मैं बहुत बारी मिल चुकिया, यह धक्केशाही ने, स्टेट स्पॉन्सर्ड करप्शन है। इन्हां दे विरुद्ध बजिंदर सिंगला दे विरुद्ध जिहड़े गवर्नमेंट दे एडमिनिस्ट्रेटर ने, उन्हां विरुद्ध जिहड़े स्कूल दे एडमिनिस्ट्रेटर ने, उन्हां दे विरुद्ध परचा दर्ज करके करप्शन का चार्ज ला के उन्हां दे अगेंस्ट परचा दर्ज करना चाहिए। करोड़ों रुपए का घपला, घट तो घट 50,000 करोड़ रुपए का घपला है जी करप्शन फीस इन्हां स्कूलों तो जाती है। स्कूल की फीस वो तो माननीय कोर्ट ने ऑर्डर किए, वो प्रशासन का या स्टेट गवर्नमेंट का की रोल होया? 4 रुपए लेना, 2000 लेना, 5 लेना, कोई लिमिट नहीं, हरेक स्कूल के वक्रे वक्रे रूल ने। मतलब पेरेंट्स जाता प्रिंसीपल को, वो एप्लीकेशन लैन भी तैयार नहीं। तुहानू ये सारिया गल्लां किदां पता? मैं आप जाके प्रिंसीपल सराबा नगर नूं मिलिया, उन्हां दा दोनों का 1,54,000 दा इन्हां ने फरमाना भेजता इस बारी। इस बारी अच्छा जी, जिहड़ा कि पिछली वारी 1,04,000 सी। तुहानू हुण डर नहीं लग रहा तुसीं आ गए सामने? मनु कोई डर नहीं, मेरी जिंदगी पता नहीं किन्नी देर है किन्नी नहीं है। कुछ हरियाणा गवर्नमेंट कर सकती है तो पंजाब गवर्नमेंट क्यों नहीं करता? यह भी ट्यूशन फीस जी जेन्यून हैगी है, पर मंथ के हिसाब न लैन जिदा हरियाणा गवर्नमेंट लै रहा। न्यू सेकेंडरी स्कूल जी फीस 2-4 रुपए होंगी सी, उत्थे प्राइवेट स्कूल खुल गए, श्री राम स्कूल खुल गया, ऑर्चर्ड स्कूल खुल रहा है, एक कंगारू स्कूल खुल गया, उन्हां दी 1,00,000 रुपए फीस है। जनहितैषी देख रहे दर्शकों का स्वागत है, जन जन की बात जनहितैषी के साथ। दोस्तों मैं संदीप शर्मा एक बार फिर तुहाडे नाल रूबरू हो रहे हैं। अज साडा मामला है प्राइवेट स्कूलों वालों लिथी जा रही फीस का, जिदा कि बड़े दिनों तो NGOs RTA एक्टिविस्ट इस मामले च लगे हुए है कि स्कूल नजायज़ फीस लै रहे हैं, स्कूलों वालों जिहड़ा एडमिशन फीस लीतियां जा रही हैं, तो जबकि स्कूलों नूं सिर्फ और सिर्फ जिहड़ा ट्यूशन फीस लैनी चाहिए है। कोरोना का बड़ा काल चल रहा है, इस मामले जिहड़ा हरियाणा सरकार ने एक नियम बना दिता है, उन्होंने पहलकदमी दिखाई है हरियाणा सरकार ने, कि उन्होंने सीधा रूल ही बना दिता है कि जिहड़ा कि हरियाणा CM ने निर्देश दिए है कि हुण जिहड़े स्कूल हैगे है वह सिर्फ ट्यूशन फीस लै सकते हैं, वह भी सिर्फ मंथली दे मंथली, इस तो इलावा किसी तरीके दे होर एक्सपेंसिस नहीं लिते जा सकते। तो इस नूं देख के जिहड़े लुधियाना दे पेरेंट्स है उन्हां च भी एक नवी उन्हां नूं उम्मीद की किरण जागी है, और उन्होंने कहना शुरू कर दिता है कि जे हरियाणा सरकार यह जी कर सकती है तो पंजाब सरकार क्यों नहीं ये कदम कर सकती, जबकि पंजाब सरकार ने पिछले साल ये फिर चाहे मुख्यमंत्री सिगे या जिहड़े साडे एजुकेशन मिनिस्टर विजय इंदर सिंगला जी सिगे, उन्होंने बार बार बयान ही दिते कि इदा होएगा उदा होएगा, पर कोर्ट के विच जाके उन्होंने इस मामले नूं ऐ लग्या कि नूरा कुश्ती की। जिहड़े पेरेंट्स इस चीज़ नूं ये मान रहे हैं कि जिहड़ा हैगा साडे नाल धोखा होया, ये सारे मामले च अज असीं पहुँचे हैं, सानू बुलाया समाज सेवी जिहड़े कतना जी हैगे, इन्हां नूं पुछदे हैं की मामला है। सर नमस्कार। सर नमस्कार जी। संदीप जी इदा जिन्ने प्राइवेट स्कूल है उस लुधियाने दे विच 5500 स्कूल ने, जिहड़ा हरियाणा गवर्नमेंट दे चीफ मिनिस्टर है, क्योंकि यह स्टेट सब्जेक्ट हैगा, चीफ मिनिस्टर ने आर्डर कढ़ता कोई 158 धारा लगेगी 2003 रूल, जिहड़ा बंदा भी ट्यूशन फीस तो वध लऊगा उहदे विरुद्ध परचा दर्ज किया जाऊगा। फीस ट्यूशन फीस भी जिहड़ी पर मंथ नहीं लैनी है, अच्छा जी, कोई कंस्ट्रक्शन चार्ज नहीं लेने, कोई बिल्डिंग फंड नहीं लेना, कोई मेंटेनेंस चार्ज नहीं लेने, कोई कंप्यूटर फीस नहीं लेनी, कोई एडमिशन फीस नहीं लेनी, कोई बुक्स के पैसे नहीं लेने। तो सेम जिहड़ा पंजाब का सब्जेक्ट बनता है वो कदों आए ऑर्डर? यह गूगल पे है, मैं गूगल पर देखा 2021 के ऑर्डर ने, अच्छा जी, पिछले साल भी उन्होंने सेम ऑर्डर से, मैं थोड़ा यदि कापी सेंड कर दूंगा, मेल कर दूंगा, तो मैं ऑलरेडी
ਚੀਫ ਮਿਨਿਸਟਰ ਨੂੰ ਇਹਦੀ ਮੇਲ ਕਰ ਚੁੱਕਿਆ। ਐਜੂਕੇਸ਼ਨ ਮਿਨਿਸਟਰ ਦਫ਼ਤਰੋਂ ਮੈਨੂੰ ਫੋਨ ਵੀ ਆ ਗਿਆ, ਉਹਨਾਂ ਉਹ ਕਹਿੰਦੇ ਚਿੱਠੀ ਡੀਸੀ ਨੂੰ ਕੱਢ ਰਹੇ ਹਾਂ, ਤੁਸੀਂ ਡੀਸੀ ਨੂੰ ਮਿਲੋ। ਅੱਛਾ ਜੀ। ਮੈਂ ਕਿਹਾ ਮੈਂ ਡੀਸੀ ਨੂੰ ਨਹੀਂ ਮਿਲਣਾ, ਮੈਂ ਬਹੁਤ ਵਾਰੀ ਮਿਲ ਚੁੱਕਿਆ, ਇਹ ਧੱਕੇਸ਼ਾਹੀ ਨੇ, ਸਟੇਟ ਸਪੋਂਸਰਡ ਕਰਪਸ਼ਨ ਹੈ ਇਹਨਾਂ ਦੇ ਵਿਰੁੱਧ, ਬਜਿੰਦਰ ਸਿੰਗਲਾ ਦੇ ਵਿਰੁੱਧ ਜਿਹੜੇ ਗੌਰਮੈਂਟ ਦੇ ਐਡਮਿਨਿਸਟ੍ਰੇਟਰ ਨੇ ਉਹਨਾਂ ਵਿਰੁੱਧ, ਜਿਹੜੇ ਸਕੂਲ ਦੇ ਐਡਮਿਨਿਸਟ੍ਰੇਟਰ ਉਹਨਾਂ ਦੇ ਵਿਰੁੱਧ ਪਰਚਾ ਦਰਜ ਕਰਕੇ, ਕਰਪਸ਼ਨ ਦਾ ਚਾਰਜ ਲਾ ਕੇ ਉਹਨਾਂ ਦੇ ਅਗੇਂਸਟ ਪਰਚਾ ਦਰਜ ਕਰਨਾ ਚਾਹੀਦਾ। ਇਹ ਕਰੋੜਾਂ ਰੁਪਏ ਦਾ ਜਿਹੜਾ ਘਪਲਾ ਹੈਗਾ, ਇਹ ਕਿਉਂਕਿ ਇਲੈਕਸ਼ਨ ਹੋਣਾ, ਇਲੈਕਸ਼ਨ ਦੇ ਵਿੱਚ ਕਰੋੜਾਂ ਰੁਪਏ ਦਾ ਘਪਲਾ, ਘੱਟ ਤੋਂ ਘੱਟ 50,000 ਕਰੋੜ ਰੁਪਏ ਦਾ ਘਪਲਾ ਹੈਗਾ, ਜਿਹੜੀ ਕਰਪਸ਼ਨ ਫੀਸ ਇਹਨਾਂ ਸਕੂਲਾਂ ਤੋਂ ਜਾਂਦੀ ਹੈ। ਕਰਪਸ਼ਨ ਕਿੱਦਾਂ ਹੋਈ? ਹੁਣ ਜੇ ਸਕੂਲ ਦੀ ਫੀਸ ਉਹ ਤਾਂ ਮੰਨਣੀ ਹੈ, ਕੋਰਟ ਨੇ ਆਰਡਰ ਕੀਤੇ, ਉਹਦੇ ਵਿੱਚ ਪ੍ਰਸ਼ਾਸਨ ਦਾ ਜਾਂ ਸਟੇਟ ਗੌਰਮੈਂਟ ਦਾ ਕੀ ਰੋਲ ਹੋਇਆ? ਕੋਰਟ ਨੇ ਆਰਡਰ, ਪੇਰੈਂਟਸ ਗਏ ਆ, ਪੇਰੈਂਟਸ ਡਰਦੇ ਜਾਂਦੇ ਨਹੀਂ, ਨਾ ਇਹਨਾਂ ਕੋਲ ਪੈਸਾ ਹੁੰਦਾ। ਹਾਈ ਕੋਰਟ, ਸੁਪਰੀਮ ਕੋਰਟ ਦੀਆਂ ਫੀਸਾਂ ਬਹੁਤ ਜ਼ਿਆਦਾ ਨੇ। ਜਿਹੜੇ ਦੇ ਵਿੱਚ ਸਰਕਾਰ ਨੇ ਕੇਸ ਕੀਤਾ ਸੀ, ਸਰਕਾਰ ਨੇ ਜਿਹੜਾ ਕੀਤਾ ਉਹਦੇ ਲਈ ਵਕੀਲ ਜਿਹੜਾ ਵਧੀਆ ਨਹੀਂ ਇਹਨਾਂ ਨੇ ਪੇਸ਼ ਕੀਤਾ, ਕਿਉਂਕਿ ਇਹ ਚਾਹੁੰਦੇ ਨਹੀਂ ਸੀਗੇ ਕੋਈ ਸਕੂਲਾਂ ਵਾਲੇ ਜਿਹੜੇ ਆ ਫੀਸ ਘਟੇ ਇਹਨਾਂ ਦੀ, ਕਿਉਂਕਿ ਇਹਨਾਂ ਦੀਆਂ ਜੇਬਾਂ ਭਰ ਹੋ ਰਹੀਆਂ। ਪਰ ਜੇ ਦੇਖਿਆ ਜਾਏ ਤਾਂ ਸਾਨੂੰ ਯਾਦ ਹੈ ਮੁੱਖ ਮੰਤਰੀ ਸਾਹਿਬ ਨੇ ਖੁਦ ਲਾਈਵ ਹੋ ਕੇ ਬਾਰ ਬਾਰ ਕਿਹਾ, ਅਤੇ ਦੇਖਿਆ ਜਾਏ ਤਾਂ ਪਿਛਲੇ ਸਾਲ ਬਹੁਤ ਸਾਰੇ ਸਕੂਲਾਂ ਨੇ ਪਹਿਲਾਂ ਤਾਂ ਸਿਰਫ ਜਿਹੜੀ ਹੈਗੀ ਹੈ ਜਿਹੜੀ ਹੈ ਟਿਊਸ਼ਨ ਫੀਸ ਹੀ ਲਿੱਤੀ। ਹਾਂ, ਬਾਅਦ 'ਚੋਂ ਜਦੋਂ ਕੋਰਟ ਦਾ ਫੈਸਲਾ ਹੀ ਸਕੂਲਾਂ ਦੇ ਹੱਕ 'ਚ ਆ ਗਿਆ, ਤਾਂ ਉਸ ਤੋਂ ਬਾਅਦ ਸਕੂਲਾਂ ਨੂੰ ਫਿਰ ਉਹਨਾਂ ਨੇ ਤਾਂ ਆਪਣੀ ਫੀਸ ਲੈਣੀ ਸੀ। ਸੰਦੀਪ ਜੀ, ਇੱਦਾਂ ਹੈਗਾ ਜੀ, ਕੋਈ ਟਿਊਸ਼ਨ ਫੀਸ ਤੋਂ ਇਲਾਵਾ ਵੀ ਜੇ ਕੋਈ ਫੀਸ ਲੈਣੀ ਹੈ, ਕੋਈ ਲਿਮਿਟ ਹੋਣੀ ਚਾਹੀਦੀ ਹੈ। ਅੱਛਾ ਜੀ। 1,000 ਰੁਪਏ ਲੈਣਾ, 2,000 ਲੈਣਾ, 5 ਲੈਣਾ, ਕੋਈ ਲਿਮਿਟ ਨਹੀਂ। ਹਰੇਕ ਸਕੂਲ ਦੇ ਵੱਖਰੇ ਵੱਖਰੇ ਰੂਲ ਨੇ ਜੀ, ਕਿਉਂਕਿ ਬਿਲਡਿੰਗ ਦਾ ਬੱਚਾ ਹਰੇਕ ਸਕੂਲ 'ਚ ਹੀ ਪੜ੍ਹਦਾ। ਇੱਕ ਸਕੂਲ 20,000 ਰੁਪਏ ਲੈਂਦਾ, ਇੱਕ 2,000 ਰੁਪਏ ਲੈਂਦਾ। ਜਿਹੜੀ ਐਡਮਿਸ਼ਨ ਫੀਸ LKG ਦੀ ਸੈਕਿੰਡ ਹੈਂਡ ਸਰਾਭਾ ਨਗਰ ਸਕੂਲ ਵਾਲਿਆਂ ਨੇ 10-10 ਲੱਖ ਰੁਪਏ ਰਿਸ਼ਵਤ ਲਈ ਹੈ। ਅੱਛਾ ਜੀ। ਜਿੰਨੇ ਐਡਮਿਨਿਸਟ੍ਰੇਟਰ ਅਫਸਰ ਨੇ ਲੁਧਿਆਣੇ ਦੇ, ਇਹਨਾਂ ਦੇ ਬੱਚੇ ਸੈਕਿੰਡ ਹੈਂਡ ਸਕੂਲ ਸਰਾਭਾ ਨਗਰ ਅਤੇ BRS ਨਗਰ ਸਕੂਲ ਵਿੱਚ ਪੜ੍ਹਦੇ ਆ। ਅੱਛਾ ਜੀ। ਇਹਨਾਂ 'ਤੇ ਕੋਈ ਐਕਸ਼ਨ ਨਹੀਂ ਲੈਂਦੇ, ਕੋਈ ਕਾਰਵਾਈ ਨਹੀਂ ਕਰਦੇ। ਜਿਹੜੇ ਪ੍ਰਿੰਸੀਪਲ ਵੀ ਉਹ ਡਰਦੇ ਨਹੀਂ ਇਹਨਾਂ ਤੋਂ, ਐਡਮਿਨਿਸਟ੍ਰੇਟਰ ਤੋਂ। ਉਹ ਕਿਉਂ? ਉਹ ਉਹਨਾਂ ਦਾ, ਕਿਉਂਕਿ ਉਹਨਾਂ ਨੇ ਪੈਸਾ ਦਿੰਦੇ ਨੇ, ਕਰਪਸ਼ਨ ਦਿੰਦੇ ਨੇ। ਅੱਛਾ ਜੀ। ਉਹ ਜੇ ਕੋਈ ਬੱਚਾ ਮਤਲਬ ਪੇਰੈਂਟਸ ਜਾਂਦਾ ਪ੍ਰਿੰਸੀਪਲ ਕੋਲ, ਉਹ ਐਪਲੀਕੇਸ਼ਨ ਲੈਣ ਨੂੰ ਵੀ ਤਿਆਰ ਨਹੀਂ। ਤੁਹਾਨੂੰ ਇਹ ਸਾਰੀਆਂ ਗੱਲਾਂ ਕਿੱਦਾਂ ਪਤਾ? ਮੈਂ ਆਪ ਜਾ ਕੇ ਪ੍ਰਿੰਸੀਪਲ ਸਰਾਭਾ ਨਗਰ ਨੂੰ ਮਿਲਿਆ। ਅੱਛਾ, ਉਹ ਕੀ ਕਹਿੰਦੇ? ਮੈਂ ਜਾ ਕੇ ਦਿੱਤੀ, ਮੈਂ ਕਿਹਾ ਅਸੀਂ ਇੰਨੇ ਪਈ ਫੀਸ ਨਹੀਂ ਦੇ ਸਕਦੇ, ਕਾਰੋਬਾਰ ਹੈ ਨਹੀਂ, ਕਰੋਨਾ ਫੈਲਿਆ ਹੋਇਆ, ਸਾਡੇ ਬੱਚੇ ਦਾ ਕੰਮ ਹੈ ਨਹੀਂ, ਮੈਂ ਪ੍ਰਾਈਵੇਟ, ਮੈਂ ਰਿਟਾਇਰਡ ਬੰਦਾ ਹੈਗਾ, ਅਤੇ ਅਸੀਂ ਫੀਸ ਇੰਨੀ ਨਹੀਂ ਦੇ ਸਕਦੇ। ਅਸੀਂ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ, ਉਹਨੇ ਐਪਲੀਕੇਸ਼ਨ ਸਾਡੀ ਜਿਹੜੀ ਵਾਪਸ ਕਰਤੀ। ਅੱਛਾ, ਇੱਕ ਦੋ ਦੀ ਗੱਲ ਹੈ? ਇਹ 5-7 ਦਿਨ ਦੀ ਗੱਲ ਹੈਗੀ ਹੈ। ਅੱਛਾ, ਇਸੇ ਮੈਂ ਅਤੇ ਮੇਰੀ ਨੂੰਹ ਨਾਲ ਗਏ ਸੀਗੇ। ਅੱਛਾ ਜੀ। ਇਕੱਠੇ ਗਏ ਸੀ, ਅਸੀਂ ਉਹਨਾਂ ਨੂੰ ਜਾ ਕੇ ਰਿਕੁਐਸਟ ਕੀਤੀ, ਜਿਹੜੀ ਉਹਨਾਂ ਦੀ ਕਲਾਸ 'ਚ ਬੱਚਾ ਤੁਸੀਂ ਪਾਉਣਾ ਸੀ? ਮੇਰਾ ਬੱਚਾ ਆਲਰੇਡੀ 1 7th 'ਚ 1 10th 'ਚ ਪੜ੍ਹ ਰਿਹਾ ਉੱਥੇ। ਹਾਂਜੀ, ਉਹਨਾਂ ਦਾ ਦੋਨਾਂ ਦਾ 1,54,000 ਦਾ ਇਹਨਾਂ ਨੇ ਫਰਮਾਨਾ ਭੇਜਤਾ ਇਸ ਵਾਰੀ। ਅੱਛਾ ਜੀ। ਜਿਹੜਾ ਕਿ ਪਿਛਲੀ ਵਾਰੀ 1,04,000 ਸੀ, ਪਿਛਲੀ ਵਾਰੀ ਇਹਨਾਂ ਨੇ ਥੋੜ੍ਹਾ ਜਿਹਾ ਸਾਡੇ ਕਹਿਣ 'ਤੇ ਰਿਕੁਐਸਟ ਕਰਕੇ ਲੈਸ ਵੀ ਕਰਤੇ ਸੀ, ਐਸ ਕੀ ਲੈਸ ਕਰਨ ਨੂੰ ਤਿਆਰ ਨਹੀਂ। ਦੋ ਬੱਚਿਆਂ ਦਾ 1,54,000 ਰੁਪਇਆ ਵਿੱਚੇ ਹੀ, ਬੁੱਕਸ ਜਿਹੜੀਆਂ ਸਕੂਲ ਦੇ ਵਿੱਚੋਂ ਹੀ ਦਿੰਦੇ ਨੇ। ਜਾ ਕੇ ਬਜਿੰਦਰ ਸਿੰਗਲਾ ਨੇ ਬਿਆਨ ਦਿੱਤਾ ਕਿ 56 ਸਕੂਲਾਂ 'ਤੇ ਕਾਰਵਾਈ ਕਰ ਦਿੱਤੀ ਹੈਗੀ ਆ, ਕੋਈ ਸਕੂਲ ਜਿਹੜਾ ਬੱਚਿਆਂ ਨੂੰ ਕਾਪੀ ਅਤੇ ਬੁੱਕਸ ਨਹੀਂ ਦੇ ਸਕਦਾ। ਜਾ ਕੇ ਇਹ ਸਕੂਲ ਵਾਲੇ ਬੁੱਕਸ ਅਤੇ ਕਾਪੀਆਂ ਵੀ ਦੇ ਰਹੇ ਨੇ, ਫੀਸਾਂ ਦੀ ਇਹਨਾਂ ਨੇ ਡਾਇਰੀਆਂ ਵੀ ਦੇ ਦਿੱਤੀਆਂ। ਇਹਨਾਂ ਨੇ ਕਹਿ ਦਿੱਤਾ ਜਿਹੜਾ 25 ਅਪ੍ਰੈਲ ਤੱਕ ਨਹੀਂ ਜਮ੍ਹਾਂ ਕਰਾਊਗਾ ਉਹਨੂੰ 150 ਰੁਪਇਆ ਪਰ ਮੰਥ ਪੈਨਲਟੀ ਲੱਗੂਗੀ। ਹੁਣ 1,54,000 ਰੁਪਇਆ ਕਿੱਥੋਂ ਲਿਆ ਕੇ ਇਹਨਾਂ ਨੂੰ ਦਈਏ? ਹੁਣ ਜਿਹੜੇ ਦੂਸਰੇ ਅਮੀਰ ਲੋਕ ਰਹਿੰਦੇ ਨੇ ਉਹ ਬੰਦੇ ਦੇ ਸਕਦੇ ਨੇ, ਇਹਨਾਂ ਕੋਲ ਫੰਡ ਇੰਨਾ ਹੈਗਾ। ਇਹ ਜਿਹੜੇ ਲੀਡਰ ਹੈ ਇਹਨਾਂ ਨੂੰ ਕਰਪਸ਼ਨ ਜਿਹੜੀ ਹੈ ਪੈਸਾ ਮਿਲਦਾ, ਇਸ ਕਰਕੇ ਉਹ ਪੇਰੈਂਟਸ ਦੇ ਹੱਕ 'ਚ ਨਹੀਂ ਬੋਲਦੇ। ਮੇਰੇ ਕੋਲ ਪੇਰੈਂਟਸ ਵੀ ਜਿਹੜੀ ਐਸੋਸੀਏਸ਼ਨ ਹੈ ਉਹ ਇਕੱਠੇ ਹੋ ਕੇ ਆਏ ਸੀ। ਮੈਂ ਕਿਹਾ ਤੁਹਾਡੀ ਪ੍ਰੋਬਲਮ ਹੈ, ਤੁਸੀਂ ਆਪਣਾ ਬੱਚਿਆਂ ਦਾ ਨਾਂ ਨਹੀਂ ਦੱਸਣਾ ਅਤੇ ਫਿਰ ਕਿੱਦਾਂ ਕਾਰਵਾਈ ਹੋਊਗੀ? ਬਿਲਕੁਲ, ਇਹ ਤਾਂ ਸਾਹਮਣੇ ਆਮਣੇ ਹੀ ਆਉਣਾ ਪਊਗਾ। ਡਰ ਨਹੀਂ ਲੱਗ ਰਿਹਾ ਤੁਸੀਂ ਆ ਗਏ? ਮੈਨੂੰ ਕੋਈ ਡਰ ਨਹੀਂ, ਮੇਰੀ ਜ਼ਿੰਦਗੀ ਪਤਾ ਨਹੀਂ ਕਿੰਨੀ ਦੇਰ ਹੈ ਕਿੰਨੀ ਨਹੀਂ ਹੈ, ਅਤੇ ਮੈਂ ਲੋਕਾਂ ਦਾ ਜੇ ਪਲ ਕੱਢ ਦਿੰਦੇ ਆ ਅਤੇ ਤੁਹਾਨੂੰ ਆਪਣੇ ਬੱਚਿਆਂ ਦਾ ਤਾਂ ਕੱਢੀ ਜਾਊ, ਦੇਖੀ ਜਾਊਗੀ। ਮੈਂ ਤਾਂ ਮਤਲਬ ਲੋਕਾਂ ਦੀ ਮੰਗ ਨੂੰ ਲੈ ਕੇ ਆਇਆ ਹੈਗਾ। ਤੁਹਾਡੇ ਆਪਣੇ ਬੱਚੇ ਵੀ ਹੈਗੇ ਆ? ਮੇਰੇ ਆਪਣੇ ਬੱਚੇ ਹੈਗੇ, ਮੈਂ ਕੰਪਲੇਂਟ ਕੀਤੀ ਹੈ ਚੀਫ ਮਿਨਿਸਟਰ ਨੂੰ, DGP ਨੂੰ, DC ਲੁਧਿਆਣੇ ਨੂੰ, ਉਹਨਾਂ ਦਾ ਮੈਨੂੰ ਜਵਾਬ ਵੀ ਆਇਆ ਹੈਗਾ। ਮੈਂ ਉਹਨਾਂ ਨੂੰ ਕਹਿ ਦਿੱਤਾ ਤੁਸੀਂ ਮੇਰਾ ਜਿਹੜਾ ਨਾਂ ਨਹੀਂ ਜਿਹੜਾ ਪਾਉਣਾ ਸਕੂਲ ਦੇ ਅੱਗੇ,
ਠੀਕ ਨਹੀਂ ਤੁਸੀਂ ਮਤਲਬ ਆਪਣੇ ਕੋਲ ਕੌਨਫੀਡੈਂਸ ਰੱਖਣਾ ਉਹਨਾਂ ਨੇ ਮੇਰੀ ਗੱਲ ਮੰਨੀ ਹੈ ਅਸੀਂ ਤੁਹਾਡਾ ਨਾਂ ਕੌਨਫੀਡੈਂਸ ਰੱਖਾਂਗੇ ਅਤੇ ਤੁਹਾਡੇ ਬੱਚਿਆਂ ਦਾ ਨਾਂ ਨਹੀਂ ਲਵਾਂਗੇ ਅਤੇ ਅਸੀਂ ਉਹਨਾਂ ਦੇ ਵਿਰੁੱਧ ਕਾਰਵਾਈ ਕਰ ਰਹੇ ਹਾਂ ਅੱਜ ਚਿੱਠੀ ਜਿਹੜੀ ਹੈ ਇਸ਼ੂ ਕਰ ਦਾਂਗੇ ਮੰਨੋ ਵੀ ਅੱਜ ਦੀ ਗੱਲ ਹੈ ਸਵੇਰ ਦੀ ਅਤੇ ਇਹਦੇ ਨਾਲ ਜਿਹੜੇ ਚੀਫ ਮਿਨਿਸਟਰ ਹੈ ਚੀਫ ਮਿਨਿਸਟਰ ਦਾ ਸਬਜੈਕਟ ਹੈਗਾ ਕੁਝ ਹਰਿਆਣਾ ਗੌਰਮੈਂਟ ਕਰ ਸਕਦੀ ਹੈ ਅਤੇ ਪੰਜਾਬ ਗੌਰਮੈਂਟ ਕਿਉਂ ਨਹੀਂ ਕਰਦਾ ਇਹ ਵੀ ਟਿਊਸ਼ਨ ਫੀਸ ਜਿਹੜੀ ਜੈਨੂਨ ਹੈਗੀ ਆ ਪਰ ਮੰਥ ਦੇ ਹਿਸਾਬ ਨਾਲ ਲੈਣ ਜਿੱਦਾਂ ਹਰਿਆਣਾ ਗੌਰਮੈਂਟ ਲੈ ਰਿਹਾ ਜੇ ਕੋਈ ਨਹੀਂ ਜਿਹੜਾ ਪ੍ਰਾਈਵੇਟ ਸਕੂਲ ਲੈਂਦਾ ਉਹਨਾਂ ਦੇ ਵਿਰੁੱਧ ਪਰਚਾ ਦਰਜ ਕਰਨ ਇੰਨੇ ਇੰਨੇ ਅਰਬਾਂ ਕਰੋੜਾਂ ਰੁਪਏ ਦੀ ਇਹਨਾਂ ਨੇ ਪ੍ਰੋਪਰਟੀ ਬਣਾਈ ਹੈ ਸਕੂਲ ਵਾਲਿਆਂ ਨੇ ਇਹ ਕਮਰਸ਼ਲਾਈਜ਼ ਸਿਸਟਮ ਹੈ ਲੁਧਿਆਣੇ ਦੇ ਵਿੱਚ ਮੈਂ ਪਹਿਲਾਂ ਵੀ ਤੁਹਾਨੂੰ ਇੱਕ ਵਾਰੀ ਇੰਟਰਵਿਊ ਦੇ ਚੁੱਕਿਆ ਇੱਕ ਨਿਊ ਸੈਕੰਡਰੀ ਸਕੂਲ ਜਿਹਦੀ ਫੀਸ 2-4 ਰੁਪਏ ਹੁੰਦੀ ਸੀ ਉੱਥੇ ਪ੍ਰਾਈਵੇਟ ਸਕੂਲ ਖੁੱਲ੍ਹ ਗਏ ਸ਼੍ਰੀ ਰਾਮ ਸਕੂਲ ਖੁੱਲ੍ਹ ਗਿਆ ਔਰਚਿਡ ਸਕੂਲ ਖੁੱਲ੍ਹ ਰਿਹਾ ਇੱਕ ਕੰਗਾਰੂ ਸਕੂਲ ਖੁੱਲ੍ਹ ਗਿਆ ਉਹਨਾਂ ਦੀ ਲੱਖਾਂ ਰੁਪਏ ਫੀਸ ਹੈ ਇਸ ਕਰਕੇ ਇਹ ਸਕੂਲ ਜਿਹੜੇ ਆ ਚਾਹੁੰਦੀ ਨਹੀਂ ਗੌਰਮੈਂਟ ਕੋਈ ਬੱਚੇ ਜਿਹੜੇ ਆ ਸਰਕਾਰੀ ਸਕੂਲ ਵਿੱਚ ਬੱਚੇ ਪੜ੍ਹਨ ਘੱਟ ਫੀਸ 'ਤੇ ਪੜ੍ਹਨ ਕੋਈ ਇਹਨਾਂ ਦਾ ਪੇਰੈਂਟਸ ਦੇ ਵੱਲ ਕੋਈ ਧਿਆਨ ਨਹੀਂ ਮੇਰੀ ਬੇਨਤੀ ਹੈ ਤੁਹਾਨੂੰ ਕਿ ਤੁਸੀਂ ਇਹਦੀ ਆਵਾਜ਼ ਉਠਾਓ ਤਾਂ ਕਿ ਚੀਫ ਮਿਨਿਸਟਰ ਦੇ ਕੰਨਾਂ ਤੱਕ ਆਵਾਜ਼ ਜਾਵੇ ਅਤੇ ਉਹ ਇਹਦੇ ਬਾਰੇ ਜਿਹੜਾ ਜਿੱਦਾਂ ਹਰਿਆਣਾ ਗੌਰਮੈਂਟ ਨੇ ਰੂਲ ਬਣਾਇਆ ਹੈਗਾ 158 ਨੰਬਰ ਰੂਲ ਧਾਰਾ 2003 ਦੀ ਪਰਚਾ ਦਰਜ ਕਰਨ ਦੀ ਚੀਫ ਮਿਨਿਸਟਰ ਪੰਜਾਬ ਵੀ ਇੱਦਾਂ ਹੀ ਕਰਨ ਐਜੂਕੇਸ਼ਨ ਮਿਨਿਸਟਰ ਵੀ ਇੱਦਾਂ ਕਰਨ ਇਹਦੇ ਕਿਤਾਬਾਂ ਵੀ ਕਾਪੀਆਂ ਵੀ ਸਕੂਲ ਦੇ ਵਿੱਚੋਂ ਜਿਹੜੀਆਂ ਇਸ਼ੂ ਕਰਦੇ ਜ਼ਬਰਦਸਤੀ ਬੱਚਿਆਂ ਨੂੰ ਉਹ ਵੀ ਬੰਦ ਹੋਣੀਆਂ ਚਾਹੀਦੀਆਂ ਸ਼ਰੇਆਮ ਕਰ ਰਹੇ ਨੇ ਕੀ ਗੌਰਮੈਂਟ ਨੂੰ ਪਤਾ ਨਹੀਂ ਮੈਂ ਬੇਨਤੀ ਕਰਦਾ ਚੀਫ ਮਿਨਿਸਟਰ ਨੂੰ ਕਿ ਤੁਸੀਂ ਵੀ ਰੂਲ ਕੱਢੋ ਕੋਈ ਬੱਚਿਆਂ ਬਾਰੇ ਸੋਚੋ ਕਰੋਨਾ ਫੈਲਿਆ ਹੋਇਆ ਫਾਰਮਰ ਐਜੀਟੇਸ਼ਨ ਹੋ ਰਿਹਾ ਤੁਸੀਂ ਬੱਚਿਆਂ ਦਾ ਕਾਰੋਬਾਰ ਹੈ ਨਹੀਂ ਕਿੱਥੋਂ ਬੱਚਾ ਅਗਲਾ ਫੀਸ ਦਊਗਾ ਇਸ ਨੂੰ ਦੇਖਦੇ ਹੋਏ ਕਾਰਵਾਈ ਕਰਨੀ ਚਾਹੀਦੀ ਹੈ ਥੈਂਕ ਯੂ ਜੀ ਥੈਂਕ ਯੂ ਅਤੇ ਦੋਸਤੋ ਇਹ ਸੀਗੇ ਕਤਨਾ ਜੀ ਇਹਨਾਂ ਨੇ ਦੱਸਿਆ ਕਿ ਕਿੱਦਾਂ ਜਿਹੜੇ ਸਕੂਲਾਂ ਦੀ ਮਨਮਾਨੀਆਂ ਚੱਲ ਰਹੀਆਂ ਖਾਸ ਕਰਕੇ ਇਹਨਾਂ ਨੇ ਕੌਨਵੈਂਟ ਸਕੂਲ ਦਾ ਨਾਮ ਲਿੱਤਾ ਕਿ ਇੱਦਾਂ ਇੱਦਾਂ ਹੈਗਾ ਇੱਦਾਂ ਹੀ ਕਿਉਂਕਿ ਇਹਨਾਂ ਦੇ ਬੱਚੇ ਉੱਧਰ ਪੜ੍ਹਦੇ ਸੀਗੇ ਸੋ ਬਾਕੀਆਂ ਦੇ ਬੱਚੇ ਜਿਵੇਂ ਪੇਰੈਂਟਸ ਵੀ ਬਹੁਤ ਸਾਰੇ ਕਦੀ ਅਸੀਂ ਧਿਆਨ ਦਈਏ ਅਤੇ ਕੱਲ੍ਹ ਹੀ ਹਜੇ ਇੱਕ ਪੇਰੈਂਟਸ ਨੇ ਕੁਛ ਐਨ ਜੀ ਓ ਨੇ ਜਾਂ ਪੇਰੈਂਟਸ ਨੇ ਮਿਲ ਕੇ ਐਸੋਸੀਏਸ਼ਨ ਨੇ ਮਿਲ ਕੇ ਆਰ ਟੀ ਆਈ ਐਕਟੀਵਿਸਟ ਦੇ ਨਾਲ ਕੀਮਤੀ ਰਾਵਲ ਜੀ ਦੇ ਅੰਡਰ ਜਿਹੜਾ ਹੈਗਾ ਡੀ ਸੀ ਸਾਹਿਬ ਨੂੰ ਮਿਲੇ ਕੰਜਕਾਂ ਦਾ ਦਿਨ ਸੀ ਕੱਲ੍ਹ ਰਾਮਨੌਮੀ ਸੀ ਤਾਂ ਕੰਜਕਾਂ ਲੈ ਕੇ ਗਏ ਅਤੇ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਹੱਲ ਤੁਸੀਂ ਹੀ ਕੱਢਣਾ ਸੋ ਇੱਦਾਂ ਦੇ ਬਹੁਤ ਸਾਰੇ ਮੁੱਦਿਆਂ ਨਾਲ ਜਿਹੜੇ ਜਨਤਾ ਨਾਲ ਜੁੜੇ ਅਸੀਂ ਚੱਕਦੇ ਰਹਾਂਗੇ ਅਤੇ ਇੱਦਾਂ ਹੀ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ ਦੇਖਦੇ ਰਹੋ ਬਣੇ ਰਹੋ ਜਨ ਹਿਤੈਸ਼ੀ ਧੰਨਵਾਦ